ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਕਿ ਵਾਸ਼ਿੰਗ ਮਸ਼ੀਨ ਨੂੰ ਡੀਪ ਕਲੀਨ ਕਿਵੇਂ ਕਰਨਾ। ਇਸ ਮਸ਼ੀਨ ਦੀ ਰਬਰ ਦੇ ਉੱਪਰ ਮੋਲਡ ਨੇ ਤੇ ਇਨਸਾਈਡ ਦਾ ਮਸ਼ੀਨ ਮੀਨਸ ਡਰਮ ਦੇ ਵਿੱਚੋਂ ਵੀ ਥੋੜੀ ਸਮੈਲ ਆਉਂਦੀ ਆ ਕਿਉਂਕਿ 3 to 4 ਮੰਥਸ ਤੋਂ ਮਸ਼ੀਨ ਨੂੰ ਪ੍ਰੋਪਰਲੀ ਕਲੀਨ ਨਹੀਂ ਕੀਤਾ। ਮੈਂ ਸੈਮਸੰਗ ਦੀ ਮਸ਼ੀਨ ਦਾ ਮੈਨੂਅਲ ਪ੍ਰੋਪਰਲੀ ਚੈੱਕ ਕੀਤਾ ਐਂਡ ਆਪਾਂ ਸਟੈਪ ਬਾਈ ਸਟੈਪ ਦੇਖਾਂਗੇ ਕਿ ਇਸ ਨੂੰ ਥੋਰਲੀ ਕਲੀਨ ਕਿੱਦਾਂ ਕਰਨਾ। ਸਟੈਪ 1 ਰਨ ਅ ਸਪਿਨ ਓਨਲੀ ਸਾਈਕਲ। ਤਾਂ ਤੁਸੀਂ ਨੋਰਮਲ ਸਾਈਕਲ 'ਤੇ ਰੱਖੋਗੇ ਮਸ਼ੀਨ ਨੂੰ ਐਂਡ ਸਪਿਨ ਬਟਨ ਨੂੰ ਲੌਂਗ ਪ੍ਰੈਸ ਕਰੋਗੇ ਐਂਡ ਉਸ ਤੋਂ ਬਾਅਦ ਸਪਿਨ ਓਨਲੀ ਸਾਈਕਲ ਐਕਟੀਵੇਟ ਹੋ ਜਾਊਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਮੀਡੀਅਮ ਦੇ ਉੱਪਰ ਲੱਗਾ ਐਂਡ 8 ਮਿੰਟ ਦੇ ਲਈ ਮਸ਼ੀਨ ਨੂੰ ਆਪਾਂ ਰਨ ਕਰ ਦਿੱਤਾ। ਤਾਂ ਮੇਕ ਸ਼ੋਰ ਕਿ ਡਰਮ ਐਮਪਟੀ ਆ ਜਦੋਂ ਤੁਸੀਂ ਸਪਿਨ ਓਨਲੀ ਸਾਈਕਲ ਕਰ ਰਹੇ ਹੋ। ਸਟੈਪ 2 ਆਪਾਂ ਕਲੋਰੀਨ ਬਲੀਚ ਲਈ ਆ। ਇਟਸ ਗੁੱਡ ਫॉर ਹੀ ਮਸ਼ੀਨਸ ਐਂਡ ਇਸ ਕਲੋਰੀਨ ਬਲੀਚ ਨੂੰ ਤੁਸੀਂ ਡਿਟਰਜੈਂਟ ਕੰਪਾਰਟਮੈਂਟ ਦੇ ਵਿੱਚ ਐਡ ਕਰਨਾ, ਨਾ ਕਿ ਬਲੀਚ ਵਾਲੇ 'ਚ, ਬਿਕਾਜ਼ ਇਸ ਬਲੀਚ ਨੇ ਜੋ ਮੋਲਡ ਆ ਅਤੇ ਜੋ ਸਮੈਲ ਹੁੰਦੀ ਆ ਉਸ ਚੀਜ਼ ਨੂੰ ਕਲੀਨ ਕਰਨਾ। ਬਲੀਚ ਨੂੰ ਮੈਕਸ ਲਾਈਨ ਤੱਕ ਫਿਲ ਕਰਾਂਗੇ। ਟਰਨ ਔਨ ਦਾ ਪਾਵਰ ਐਂਡ ਪਿਓਰ ਸਾਈਕਲ ਬਟਨ ਨੂੰ ਲੌਂਗ ਪ੍ਰੈਸ ਕਰਾਂਗੇ ਕਿਉਂਕਿ ਪਿਓਰ ਸਾਈਕਲ ਬਟਨ ਸਪੈਸ਼ਲੀ ਮਸ਼ੀਨ ਨੂੰ ਡੀਪ ਕਲੀਨ ਕਰਨ ਦੇ ਲਈ ਆ ਐਂਡ ਇਹ 2 ਘੰਟੇ ਲਊਗਾ ਇਸ ਨੂੰ ਪ੍ਰੋਪਰਲੀ ਕਲੀਨ ਕਰਨ। ਉਸ ਤੋਂ ਬਾਅਦ ਸਟਾਰਟ ਬਟਨ 'ਤੇ ਕਲਿੱਕ ਕਰਨਾ ਐਂਡ ਮੇਕ ਸ਼ੋਰ ਅਗੇਨ ਡਰਮ ਐਮਟੀ ਆ। ਸਾਈਕਲ ਕੰਪਲੀਟ ਹੋ ਗਿਆ। ਤੁਸੀਂ ਦੇਖ ਸਕਦੇ ਆ ਵੀ ਮਸ਼ੀਨ ਦਾ ਡਰਮ ਪ੍ਰੋਪਰਲੀ ਕਲੀਨ ਹੋ ਚੁੱਕਿਆ। ਤਾਂ ਮੋਲਡ ਵੀ ਕਾਫੀ ਹੱਦ ਤੱਕ ਕਲੀਨ ਹੋ ਗਿਆ ਬਟ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਡਰਾਈ ਕਰਾਂਗੇ ਕੱਪੜੇ ਦੇ ਨਾਲ। ਰਬਰ ਨੂੰ ਕਲੀਨ ਕਰਨਾ, ਡਰਮ ਨੂੰ ਕਲੀਨ ਕਰਨਾ। ਮੈਂ ਕਲੋਰਿਕਸ ਦੀ ਮਲਟੀ ਸਰਫੇਸ ਕਲੀਨਰ, ਇਹਦੇ 'ਚ ਵੀ ਬਲੀਚ ਹੁੰਦੀ ਆ ਕਿਉਂਕਿ ਰਬੜ ਪ੍ਰੋਪਰਲੀ ਕਲੀਨ ਨਹੀਂ ਹੋਈ ਸੀ ਤਾਂ ਮੈਂ ਇਹਦੇ ਉੱਪਰ ਥੋੜ੍ਹਾ ਸਪਰੇਅ ਕੀਤਾ ਤਾਂ ਟੋਵਲ ਦੇ ਨਾਲ, ਪੇਪਰ ਟੋਵਲ ਦੇ ਨਾਲ ਇਹਨੂੰ ਕਲੀਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਾਫੀ ਹੱਦ ਤੱਕ ਇਹ ਕਲੀਨ ਹੋ ਗਈ ਸੀ ਰਬੜ। ਉਸ ਤੋਂ ਬਾਅਦ ਸਟੈਪ 3 ਰਿੰਸ ਪਲੱਸ ਸਪਿਨ ਸਾਈਕਲ ਦੇ ਉੱਪਰ ਮਸ਼ੀਨ ਨੂੰ ਆਪਾਂ ਚਲਾਵਾਂਗੇ। ਮੇਕ ਸ਼ੋਰ ਅਗੇਨ ਡਰਮ ਇਜ਼ ਐਮਟੀ। ਰਿੰਸ ਪਲੱਸ ਸਪਿਨ ਸਾਈਕਲ ਕੰਪਲੀਟ ਹੋ ਗਿਆ। ਦੇਖ ਸਕਦੇ ਆ ਮਸ਼ੀਨ ਕਲੀਨ ਹੋ ਗਈ ਆਲਮੋਸਟ। ਰਬਰ ਦੇ ਉੱਪਰ ਥੋੜ੍ਹੇ ਸਟੇਨਸ ਰਹਿ ਗਏ ਆ ਬਟ 90% ਕਲੀਨ ਹੋ ਚੁੱਕੀ ਆ ਪਹਿਲਾਂ ਨਾਲੋਂ। ਉਸ ਤੋਂ ਬਾਅਦ ਇਹਨੂੰ ਆਪਾਂ ਮਸ਼ੀਨ ਨੂੰ ਡਰਾਈ ਕਰ ਲੈਣਾ। ਸਟੈਪ 4 ਪੰਪ ਫਿਲਟਰ ਕਲੀਨ ਕਰਾਂਗੇ। ਸਭ ਤੋਂ ਪਹਿਲਾਂ ਪਾਈਪ ਦੇ ਵਿੱਚ ਤੁਸੀਂ ਪਾਣੀ ਡਰੇਨ ਕਰ ਲੈਣਾ।
ਨੈਕਸਟ ਸਟੈਪ ਡਿਟਰਜੈਂਟ ਕੰਪਾਰਟਮੈਂਟ ਨੂੰ ਕਲੀਨ ਕਰ ਸਕਦੇ ਹਾਂ। ਸੋ ਤੁਸੀਂ ਬਟਨ ਨੂੰ ਲੌਂਗ ਪ੍ਰੈਸ ਕਰਨਾ ਤਾਂ ਪੂਰਾ ਬਾਕਸ ਬਾਹਰ ਆ ਜਾਏਗਾ ਐਂਡ ਉਸ ਤੋਂ ਬਾਅਦ ਤੁਸੀਂ ਇਹਨੂੰ ਛੋਟੇ ਕੰਪਾਰਟਮੈਂਟਸ ਨੂੰ ਬਾਹਰ ਕੱਢ ਕੇ ਕਲੀਨ ਕਰ ਸਕਦੇ ਹਾਂ। ਦੀ ਨਾ ਦੇਖ ਹੋਪ ਸੋ ਇਹ ਵੀਡੀਓ ਤੁਹਾਡੀ ਹੈਲਪ ਕਰੂਗੀ। ਥੈਂਕ ਯੂ ਸੋ ਮਚ ਫॉर योर टाइम ਐਂਡ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ। ਥੈਂਕ ਯੂ।